सरात दोए दाई दाया खेले सगल जगत चंगे आईया बुरे आईया वाचे धर्म हादूर करमी आपो अपनी के नेड़े के दूर जिने नाम ते आया गए मसकत काल नानक ते मुख उजले केती छुटी नाल जिने नाम ते आया गए मसकत काल नानक ते मुख उजले केती छुटी नाल पूरा प्रभ आराध्या पूरा जाका नाओ नानक पूरा पाया पूरे के गुण गाओ सतपुरख जन जानिया सतगुर तिसका नाओ तिसकै संग सिख उतरे नानक हर गुण गाओ सुखाओ होटल गुर सेविया एनस सहज सुभाए दर्शन परसिया गुरु के जन्म मरण दुख जाए सिपत खसमदी नूर अरसों कुरसों चटिया तुद डिठे सच्चे पातशाह माल जन्म जन्म दी कटिया सच्चे पातशाह माल जन्म जन्म दी कटिया सतनाम श्री वाहिगुरु साहिब जीओ राग सुही महला पंजवां घर पहला एक ओंकार सतगुर प्रसाद बाजी गर जैसे बाजी पाई नाना रूप भेख दिखलाई सांग उतारियो थम्यो पासारा तब एको एक अंकारा कवन रूप दृष्टियो बिनसायो कतहे गयो ओहो कतते आयो बाजीगर जैसे बाजी पाई वाहिगुरु जी का खालसा वाहिगुरु जी की फतह। आगे आवत सिंह जो पावे वाहिगुरु जी की फतेह बुलावे। धन गुरु गोबिंद सिंह महाराज दे बचन ने जदों भी साडा सिख मिले किसी दूसरे सिख दे नाल ते फतेह दी सांझ करे। कई वारी असी संकोच करदे हां शर्म महसूस करदे हां पर एक ऐसी दात है साडे मूंह दे विचों नाम निकलदा वाहिगुरु निकलदा है। वड्डे भाग ने संगत विच बैठे हां आओ मन दा ध्यान टकाईए अमृत बचन सतगुरां दे सरवण करिए मिलके आखिए सतनाम श्री वाहिगुरु साहिब जी
सतनाम श्री वाहिगुरु साहिब जीओ। राग सुही महला पंजवा घर पहला। सुही राग दा ए शब्द है। बरसात दे दिनां दे विच 10-11 बजे इस राग नू गाया जा सकदा है। पंजवें गुरु गुरु अर्जन देव महाराज जी दी बाणी इत्थों शुरू हो रही है। पहला आपां गुरु नानक देव पातशाह जी दे, फिर गुरु रामदास महाराज जीआं दे शब्द सरवण कीते, हुण इत्थों गुरु अर्जन देव महाराज जी पहले घर दा उपदेश बख्शिश करदे हन। एक ओंकार सतगुर प्रसाद। ओंकार परमात्मा है, निरंकार है, परमेश्वर जो है वह एक ही है। परमेश्वर दे नाम कई ने, पर कई नाम रखाउण दे नाल वह है एक ही है। एक ओंकार, ओंकार उहदे कई नामां दे विचों एक नाम है। वह एक है, उहदी प्राप्ति गुरु कृपा नाल हुंदी है। उथानका जिहड़ी है विद्वानां ने लिखी है भी इह शब्द महाराज ने क्यों उचारिया। आपां इतिहास विच बचने सरवण करदे हां कि पट्टी शहर दे रहण वाला एक राजा है दुनी चंद। सत लड़कियां दे घर विच सन ते उन्हां नूं आखदा भी तुसीं मेरा दित्ता खांदियां हो। सारियां ही ये बचन करदियां भी पिता जी असीं तुहाडा दित्ता खांदियां। जिहड़ी सारियां तों छोटी है ना बीबी रजनी, उहने आखिया भी नहीं पिता जी तुसीं भी की दे सकदे हो। देंदा ते सारियां नूं परमात्मा है। असीं जिन्ने भी दुनिया ते जीव लोक आए हाँ सारे रब दा दित्ता खांदे। मन विच बड़ा गुस्सा लगा भी बाकी धियां ते इह गल कहिंदियां भी मेरा दित्ता खांदियां, इक कहिंदी आ भी मैं रब दा दित्ता खा रही हाँ। एक कोड़ा ते पिंगला वेख के जिहड़ा चल फिर भी ना सके, ऐसा कोड़ी वेख के ना पिंगला तुरिया फिरिया नहीं जांदा। अपनी धी उहदे नाल विआह दित्ती, अपनी हिंड पगाउण वास्ते भी वेखदा भी तेरा किवें गुजारा चलेगा। इतिहास बड़ा लंबेरा है। वह बीबी ने स्वीकार कर लिया उस कोड़े ते पिंगले ते। चलदिआं चलदिआं जिथे हरिमंदर साहब दी अज पवित्र धरती है ना, इत्थे टोकरा रख के टोकरे विच चुक के सिर ते अपने पति नूं तुरी फिरदी है। इत्थे टोकरा रख के ते नेड़े ही एक तुंग पिंड है, उधर नूं मंगण वास्ते चले गए। उस कोड़े ने की वेख्या भी एक छपड़ी है पानी दी, उहदे विच काले कां बैठदे ते रंग बदल जांदा, चिट्टे हो जांदे। मन विच सोचिया जे मैं इहदे विच चला जावां हो सकदा मेरा रोह कटिया जावे। ਜਦੋਂ ਇਸ਼ਨਾਨ ਕੀਤਾ ਤੇ ਉਹ ਚੰਗਾ ਭਲਾ ਹੋ ਗਿਆ, ਸਾਰੇ ਰੋਗ ਨਿਵਰਤ ਹੋ ਗਏ, ਤੰਦਰੁਸਤ ਨੌਜਵਾਨ ਗੱਭਰੂ ਬਣ ਗਿਆ। ਬੀਬੀ ਰਜਨੀ ਵਾਪਸ ਆਈ, ਉਹਨੇ ਵੇਖਿਆ ਵੀ ਮੇਰਾ ਪਤੀ ਤੇ ਕੋੜਾ ਪਿੰਗਲਾ ਨੌਜਵਾਨ ਖੂਬਸੂਰਤ ਬੈਠਾ, ਕੀ ਪਤਾ ਕੌਣ ਹੈ। ਰੌਲਾ ਪਾਉਣ ਤੇ ਲੋਕ ਇਕੱਠੇ ਹੋ ਗਏ। ਉਹ ਵਿਅਕਤੀ ਕਹਿ ਰਿਹਾ ਕਿ ਮੈਂ ਤੇਰਾ ਪਤੀ ਹਾਂ, ਪਰ ਬੀਬੀ ਕਹਿ ਰਹੀ ਵੀ ਉਹ ਤੇ ਕੋੜਾ ਸੀ, ਪਿੰਗਲਾ ਚੱਲ ਨਹੀਂ ਸਕਦਾ। ਫੈਸਲਾ ਕਿਵੇਂ ਹੋਵੇ। ਨੇੜੇ ਹੀ ਧੰਨ ਗੁਰੂ ਅਮਰਦਾਸ ਮਹਾਰਾਜ ਤੇ ਉਹਨਾਂ ਦੇ ਕੋਲ ਆ ਗਏ। ਸਤਿਗੁਰਾਂ ਨੇ ਆਖਿਆ ਬੀਬੀ ਇਹ ਤੇਰਾ ਪਤੀ ਹੈ, ਤੇਰੀ ਕਮਾਈ ਨੂੰ ਭਾਗ ਲੱਗਾ। ਤੇ ਸਤਿਗੁਰਾਂ ਨੇ ਉਸ ਧਰਤੀ ਦੀ ਮਹਿਮਾ ਵਧਾਉਣ ਵਾਸਤੇ ਗੁਰੂ ਰਾਮਦਾਸ ਮਹਾਰਾਜ ਨੂੰ ਭੇਜਿਆ। ਗੁਰੂ ਰਾਮਦਾਸ ਮਹਾਰਾਜ ਜੀ ਅਜੇ ਭਾਈ ਜੇਠਾ ਦੇ ਰੂਪ ਦੇ ਵਿੱਚ ਹੀ ਨੇ, ਅਜੇ ਗੁਰੂ ਨਹੀਂ ਬਣੇ। ਜਾ ਕੇ ਆਖਿਆ ਜਾ ਭਾਈ ਪੁਰਖਾ ਉਹ ਜਗ੍ਹਾ ਵੇਖ ਅਤੇ ਉੱਥੇ ਆਪਾਂ ਅਸਥਾਨ ਜਿਹੜਾ ਸਥਾਪਿਤ ਕਰਾਂਗੇ। ਭਾਈ ਜੇਠਾ ਜੀ ਚਲੇ ਗਏ ਅੰਮ੍ਰਿਤਸਰ ਦੀ ਧਰਤੀ 'ਤੇ, ਉਦੋਂ ਅੰਮ੍ਰਿਤਸਰ ਬਣਿਆ ਨਹੀਂ। ਉਹ ਜਗ੍ਹਾ ਵੇਖੀ ਜਿੱਥੇ ਇਸ਼ਨਾਨ ਕਰਕੇ ਕੋਹੜੀ ਦਾ ਰੋਗ ਠੀਕ ਹੋਇਆ। ਸੰਗਤਾਂ ਨਾਲ ਲਾ ਕੇ ਕੁਝ ਸਥਾਨ ਬਣਾਉਣ ਵਾਸਤੇ ਟੱਕ ਲਾ ਦਿੱਤੇ। ਅਜੇ ਟੱਕ ਹੀ ਲਾਏ ਸਨ, ਉਧਰੋਂ ਬਰਸਾਤ ਦਾ ਮੌਸਮ ਅੱਜ ਵਰਗਾ ਸ਼ੁਰੂ ਹੋ ਗਿਆ। ਬਰਸਾਤ ਪਈ,
ਥੋੜ੍ਹੀ ਬਹੁਤੀ ਕਿਤੇ ਕੋਈ ਟੋਇਆ ਖੱਡਾ ਪੱਟਿਆ ਅਤੇ ਉਹ ਮਿੱਟੀ ਸਾਰੀ ਪਾਣੀ ਭਰ ਗਿਆ, ਸਾਰੀ ਸੇਵਾ ਰੁਕ ਗਈ। ਇੰਨੇ ਚਿਰ ਨੂੰ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਸੁਨੇਹਾ ਭੇਜਿਆ ਵੀ ਭਾਈ ਪੁਰਖਾ ਵਾਪਸ ਆ ਜਾ। ਭਾਈ ਜੇਠਾ ਜੀ ਵਾਪਸ ਆ ਗਿਆ ਗੋਇੰਦਵਾਲ ਦੀ ਧਰਤੀ 'ਤੇ। ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਉਹਨਾਂ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਕੇ ਭਾਈ ਜੇਠਾ ਤੋਂ ਗੁਰੂ ਰਾਮਦਾਸ ਜੀ ਬਣਾ ਦਿੱਤਾ। ਆਪ ਸਤਿਗੁਰੂ ਸੱਚਖੰਡ ਚਲੇ ਗਏ। ਹੁਣ ਸਤਿਗੁਰੂ ਇਹ ਕਾਰਜ ਕਰਨਾ ਚਾਹੁੰਦੇ ਮੁਕੰਮਲ ਤੌਰ 'ਤੇ, ਕੁਝ ਸੇਵਾ ਤਾਂ ਗੁਰੂ ਰਾਮਦਾਸ ਮਹਾਰਾਜ ਜੀ ਕਰ ਗਏ, ਜਿਵੇਂ ਹਰਿਮੰਦਰ ਸਾਹਿਬ ਦੀ ਧਰਤੀ ਦਾ ਸਰੋਵਰ ਵਗੈਰਾ ਜੋ ਵੀ ਸੇਵਾ ਹੈ ਨਾ, ਕੁਝ ਸੇਵਾ ਕੀਤੀ। ਪਰ ਗੁਰੂ ਰਾਮਦਾਸ ਮਹਾਰਾਜ ਜੀ ਬਹੁਤਾ ਸਮਾਂ ਦੁਨੀਆ 'ਤੇ ਰਹਿ ਨਹੀਂ। 7 ਕੁ ਸਾਲ ਦਾ ਸਮਾਂ ਜਿਹੜਾ ਹੈ ਗੁਰਤਾ ਗੱਦੀ ਕਰਕੇ, ਜਦੋਂ ਗੁਰੂ ਰਾਮਦਾਸ ਮਹਾਰਾਜ ਸੱਚਖੰਡ ਜਾਣ ਲੱਗੇ ਅਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਗੁਰੂ ਬਣਾਇਆ, ਨਾਲ ਹੀ ਵਚਨ ਕੀਤਾ ਵੀ ਇਹ ਕੰਮ ਹੁਣ ਤੁਸੀਂ ਪੂਰੇ ਕਰਨੇ, ਹਰਿਮੰਦਰ ਸਾਹਿਬ ਦਾ ਸਰੋਵਰ ਪੱਕਾ ਕਰਨਾ, ਹਰਿਮੰਦਰ ਸਾਹਿਬ ਦੀ ਰਚਨਾ ਕਰਨੀ ਹੈ। ਇਹ ਵਚਨ ਕਹਿ ਕੇ ਸਤਿਗੁਰੂ ਸੱਚਖੰਡ ਚਲੇ ਗਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਿਰ ਗੋਇੰਦਵਾਲ ਤੋਂ ਚੱਲ ਕੇ ਜਿੱਥੇ ਅੱਜ ਗੁਰਦੁਆਰਾ ਸੰਤੋਖਸਰ ਸਾਹਿਬ ਬਣਿਆ ਇੱਥੇ ਮਹਾਰਾਜ ਆਏ। ਆਪ ਸੰਗਤਾਂ ਜਾਂਦੇ ਹੋ, ਗੁਰਦੁਆਰਾ ਗੁਰੂ ਕੇ ਮਹਿਲ ਅੰਮ੍ਰਿਤਸਰ ਵਿੱਚ ਬਣਿਆ ਹੋਇਆ, ਇੱਥੇ ਪੜਾਅ ਕੀਤਾ ਪਰਿਵਾਰ ਦੇ ਸਮੇਤ, ਕਾਰ ਸੇਵਾ ਪ੍ਰਾਰੰਭ ਹੋਈ। ਜਦੋਂ ਸੰਤੋਖਸਰ ਦੀ ਸੇਵਾ ਸ਼ੁਰੂ ਹੋਈ ਨਾ, ਤਾਂ ਮਹਾਰਾਜ ਨੇ ਆਖਿਆ ਆਓ ਭਾਈ ਸੰਗਤੇ ਟੱਕ ਲਾਈਏ ਅਤੇ ਸਰੋਵਰ ਤਿਆਰ ਕਰਵਾਈਏ, ਤੀਰਥ ਬਣਾਈਏ, ਅਤੇ ਬੇਅੰਤ ਸੰਗਤਾਂ ਗੁਰਮੁਖੋਂ ਲੱਗ ਪਈਆਂ। ਕੋਈ ਮਿੱਟੀ ਪੱਟਦਾ ਪਿਆ, ਕੋਈ ਟੋਕਰੇ ਭਰਦਾ ਪਿਆ, ਕੋਈ ਚੋਕੇ ਲਈ ਜਾਂਦਾ। ਕਈਆਂ ਸਿੱਖਾਂ ਨੂੰ ਮਹਾਰਾਜ ਦੀਆਂ ਨੇ ਇੱਟਾਂ ਪੱਕੀਆਂ ਕਰਨ ਵਾਸਤੇ ਲਾ ਦਿੱਤਾ ਵੀ ਆਵੇ ਲਾ ਦਿਓ, ਪੱਠੇ ਲਾ ਦਿਓ, ਛੋਟੇ ਛੋਟੇ ਇੱਟਾਂ ਪੱਕੀਆਂ ਕਰੋ, ਹੁਣ ਇੱਟਾਂ ਦੀ ਲੋੜ ਹੈ। ਸੰਗਤਾਂ ਸੇਵਾ ਕਰਦੀਆਂ ਪਈਆਂ ਅਤੇ ਮਿੱਟੀ ਪੱਟਦਿਆਂ ਪੱਟਦਿਆਂ ਸਿੱਖਾਂ ਨੇ ਕੀ ਵੇਖਿਆ ਵੀ ਥੱਲਿਓਂ ਇੱਕ ਮੱਟ ਨਿਕਲਿਆ ਵੱਡਾ ਸਾਰਾ। ਆ ਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਦੱਸਿਆ, ਸਤਿਗੁਰੂ ਮਿੱਟੀ ਪੱਟਦੇ ਪਏ ਸਰੋਵਰ ਵਾਸਤੇ, ਥੱਲਿਓਂ ਇੱਕ ਮੱਟ ਨਿਕਲ ਆਇਆ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਆਪ ਉੱਠ ਕੇ ਗਏ, ਜਾ ਕੇ ਸਿੱਖਾਂ ਨੂੰ ਦੱਸਿਆ, ਕਹਿਣ ਲੱਗੇ ਇਸ ਮੱਟ ਦੇ 4 ਸਵੇਰੇ ਮਿੱਟੀ ਹਟਾਓ। ਮਿੱਟੀ ਹਟਾਈ ਗਈ, ਜਦੋਂ ਬਿਲਕੁਲ ਉਹ ਨੰਗਾ ਹੋ ਗਿਆ ਨਾ ਮੱਟ, ਅਤੇ ਸਤਿਗੁਰੂ ਕਹਿੰਦੇ ਵੀ ਇਸ ਨੂੰ ਖੋਲ੍ਹੋ, ਜਦੋਂ ਉਸਦਾ ਦਰਵਾਜ਼ਾ ਖੋਲ੍ਹਿਆ ਗਿਆ ਨਾ, ਉਸ ਮੱਟ ਨੂੰ ਖੋਲ੍ਹਿਆ ਗਿਆ, ਉਹਦੇ ਵਿੱਚ ਇੱਕ ਜੋਗੀ ਬੈਠਾ ਹੋਇਆ, ਬੜਾ ਪਤਲਾ ਜਿਹਾ ਕਮਜ਼ੋਰ ਜਿਹਾ, ਸਮਾਧੀ ਲੱਗੀ ਹੋਈ ਹੈ। ਸਿੱਖ ਵੇਖ ਕੇ ਬੜੇ ਹੈਰਾਨ ਹੋਏ ਵੀ ਮਿੱਟੀ ਵਿੱਚੋਂ ਬੰਦਾ ਨਿਕਲ ਆਇਆ। ਮਹਾਰਾਜ ਨੇ ਰੂਈ ਮੰਗਾ ਕੇ, ਮੱਖਣ ਮੰਗਾ ਕੇ, ਘਿਓ ਮੰਗਾ ਕੇ ਸਿੱਖਾਂ ਨੂੰ ਆਖਿਆ, ਇਹਦੇ ਸਿਰ ਦੇ ਉੱਪਰ ਮਾਲਿਸ਼ ਕਰੋ, ਇਹਦੇ ਪੈਰਾਂ ਦੇ ਵਿੱਚ ਤਲੀਆਂ ਦੇ ਉੱਪਰ ਮਾਲਿਸ਼ ਕਰੋ, ਇਹਦੀਆਂ ਹੱਥ ਦੀਆਂ ਤਲੀਆਂ ਮਲੋ। ਜਦੋਂ ਤਲੀਆਂ ਮਲੀਆਂ ਤਾਂ ਉਹ ਜੋਗੀ ਸੁਰਤ ਵਿੱਚ ਆਇਆ, ਉਹ 10ਵੇਂ ਦੁਆਰ ਵਿੱਚ ਸਵਾਸ ਟਿਕਾ ਕੇ ਬੈਠਾ। ਉਹਦੇ ਸਵਾਸ ਥੱਲੇ ਉਤਰੇ, ਅੱਖਾਂ ਖੋਲੀਆਂ, ਸਿੱਖਾਂ ਨੂੰ ਪੁੱਛਦਾ ਵੀ ਯੁੱਗ ਕਿਹੜਾ ਹੈ, ਅਤੇ ਦੂਜਾ ਸਵਾਲ ਇਹ ਹੈ ਵੀ ਤੁਸੀਂ ਇੰਨੇ ਜਾਣੇ ਇਕੱਠੇ ਕਿਉਂ ਹੋਏ ਹੋ। ਅਤੇ ਸਿੱਖਾਂ ਨੇ ਪਹਿਲੇ ਸਵਾਲ ਦਾ ਜਵਾਬ ਇਹ ਦਿੱਤਾ ਵੀ ਯੁੱਗ ਇਸ ਵੇਲੇ ਕਲਯੁੱਗ ਦਾ ਚੱਲਦਾ ਪਿਆ, ਅਸੀਂ ਇਕੱਠੇ ਤਾਂ ਹੋਏ ਹਾਂ ਕਿ ਗੁਰੂ ਨਾਨਕ ਦੇਵ ਮਹਾਰਾਜ ਦੀ ਗੁਰਤਾ ਗੱਦੀ 'ਤੇ ਗੁਰੂ ਅਰਜਨ ਦੇਵ ਪਾਤਸ਼ਾਹ ਬੈਠੇ ਨੇ, ਉਹਨਾਂ ਨੇ ਸਰੋਵਰ ਦੀ ਸੇਵਾ ਸ਼ੁਰੂ ਕਰਾਈ ਹੈ, ਅਸੀਂ ਸੇਵਾ ਕਰਦੇ ਪਏ। ਯੋਗੀ ਕਹਿਣ ਲੱਗਾ ਫਿਰ ਮੈਨੂੰ ਮਹਾਰਾਜ ਦੇ ਦਰਸ਼ਨ ਕਰਵਾਓ। ਸਿੱਖਾਂ ਨੇ ਮਹਾਰਾਜ ਨੂੰ ਦੱਸਿਆ ਸਤਿਗੁਰੂ ਯੋਗੀ ਦਰਸ਼ਨ ਕਰਨੇ ਚਾਹੁੰਦਾ। ਮਹਾਰਾਜ ਆਪ ਚੱਲ ਕੇ ਉਸ ਮੱਟ ਦੇ ਕੋਲ ਗਏ। ਜੋਗੀ ਨੇ ਸਤਿਗੁਰਾਂ ਦੇ ਚਰਨਾਂ 'ਤੇ ਨਮਸਕਾਰ ਕੀਤੀ ਹੈ। ਸਤਿਗੁਰਾਂ ਨੇ ਪੁੱਛਿਆ ਭਾਈ ਕੌਣ ਹੈ ਅਤੇ ਕਿਵੇਂ ਇੱਥੇ ਬੈਠਾ ਹੈ। ਜੋਗੀ ਨੇ ਦੱਸਿਆ, ਕਹਿਣ ਲੱਗਾ ਮਹਾਰਾਜ ਮੈਂ ਸਤਯੁਗ ਤੋਂ ਇੱਥੇ ਬੈਠਾ ਹੋਇਆ, ਮੈਂ ਆਪਣੇ ਗੁਰੂ ਨੂੰ ਆਖਿਆ ਸੀ ਵੀ ਮੇਰੇ 'ਤੇ ਕਿਰਪਾ ਕਰੋ, ਮੈਂ ਮੁਕਤ ਹੋਣਾ ਚਾਹੁੰਦਾ, ਮੈਨੂੰ ਕੇਵਲ ਮੋਕਸ਼ ਮਿਲੇ, ਕੇਵਲ ਮੁਕਤੀ ਮਿਲੇ, ਮੈਂ ਸਵਰਗਾਂ ਵਿੱਚ ਨਹੀਂ ਜਾਣਾ ਚਾਹੁੰਦਾ।
ਤੇ ਮੇਰੇ ਗੁਰੂ ਨੇ ਆਖਿਆ ਸੀ ਵੀ ਸੱਚਖੰਡ ਦੇ ਦਰਵਾਜ਼ੇ ਹਾਲੇ ਬੰਦ ਨੇ, ਖੁੱਲ ਨਹੀਂ ਸਕਦੇ। ਸੱਚਖੰਡ ਦਾ ਦਰਵਾਜ਼ਾ ਉਦੋਂ ਖੁੱਲੇਗਾ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੁਨੀਆਂ 'ਤੇ ਆਉਣਗੇ। ਉਸ ਤੋਂ ਪਹਿਲਾਂ ਤਾਂ ਮੈਂ ਤੈਨੂੰ ਸਵਰਗ ਵਿੱਚ ਭੇਜ ਸਕਦਾ, ਜਿੰਨੇ ਸਾਲ ਚਾਹਵੇਂ ਉੱਥੇ ਰਹਿ ਸਕਦਾ, ਪਰ ਮੁਕਤੀ ਨਹੀਂ ਮਿਲੇਗੀ। ਗੁਰਮੁਖੋ, ਇਹ ਬਚਨ ਪੱਲੇ ਬੰਨ ਲਓ ਵੀ ਸਵਰਗਾਂ ਵਾਲਿਆਂ ਨੂੰ ਵੀ ਮੁਕਤੀ ਨਹੀਂ ਮਿਲਦੀ ਹੈ। ਸਵਰਗ ਦੇ ਵਿੱਚ ਤਾਂ ਮੰਨ ਲਓ ਵੀ ਇੱਕ ਵੈਲਿਡਿਟੀ ਮਿਲ ਗਈ ਹੈ ਥੋੜ੍ਹੇ ਸਮੇਂ ਵਾਸਤੇ, ਵੀ ਇੰਨੇ ਸਾਲ ਉੱਥੇ ਸੁੱਖ ਲੈਣਾ ਹੈ, ਫਿਰ ਦੁਬਾਰਾ ਥੱਲੇ ਆਉਣਾ ਹੀ ਪੈਣਾ ਦੁਨੀਆਂ ਦੇ ਵਿੱਚ, ਜਨਮ ਲੈਣਾ ਹੀ ਪਵੇਗਾ। ਇੰਦਰ ਵਰਗੇ ਦੇਵਤੇ ਜਨਮ ਲੈਂਦੇ ਪਏ ਆ ਕੇ, ਜਿਹੜੇ ਸਵਰਗਾਂ ਦੇ ਰਾਜੇ ਨੇ, ਆਮ ਲੋਕਾਂ ਦੀ ਕੀ ਗਿਣਤੀ ਹੈ। ਰਹੋ ਵਿਚਾਰ, ਆਪਾਂ ਅੱਜ ਗੁਰੂ ਨਾਨਕ ਦੇਵ ਮਹਾਰਾਜ ਦੀ ਸਿੱਖੀ ਧਾਰਨ ਨਹੀਂ ਕਰਦੇ, ਸਿੱਖ ਨਹੀਂ ਬਣਦੇ, ਪਰ ਸਾਨੂੰ ਇਹ ਨਹੀਂ ਪਤਾ ਵੀ ਜਿਹੜੀ ਮੁਕਤੀ ਗੁਰੂ ਨਾਨਕ ਦੇਵ ਮਹਾਰਾਜ ਵੰਡਦੇ ਪਏ ਨੇ, ਪਹਿਲੇ ਯੁੱਗਾਂ ਵਿੱਚ ਲੋਕਾਂ ਨੇ ਯਤਨ ਕੀਤਾ ਪਰ ਮਿਲੀ ਨਹੀਂ ਹੈ। ਸਵਰਗਾਂ ਵਿੱਚ ਚਲੇ ਗਏ, ਨਰਕਾਂ ਵਿੱਚ ਚਲੇ ਗਏ, ਆਪਣੇ ਕਰਮਾਂ ਦਾ ਫਲ ਪੁੰਨ ਭੋਗ ਲਿਆ ਅਤੇ ਫਿਰ ਉਸੇ ਤਰ੍ਹਾਂ ਉਸੇ ਚੱਕਰ ਦੇ ਵਿੱਚ ਪਏ ਹੋਏ 84 ਲੱਖ ਜੂਨਾਂ ਵਿੱਚ। ਗੁਰੂ ਨੇ ਆਖਿਆ ਯੋਗੀ, ਜੇ ਮੁਕਤ ਹੋਣਾ ਚਾਹੁੰਦਾ ਤਾਂ ਫਿਰ ਗੁਰੂ ਨਾਨਕ ਦੇ ਪਾਤਸ਼ਾਹ ਕਲਯੁੱਗ ਵਿੱਚ ਹੋਣਗੇ, ਸੱਚਖੰਡ ਦਾ ਦਰਵਾਜ਼ਾ ਖੁੱਲ੍ਹੇਗਾ ਅਤੇ ਫਿਰ ਤੇਰੀ ਮੁਕਤੀ ਹੋ ਸਕਦੀ ਹੈ। ਫਿਰ ਇਸ ਯੋਗੀ ਨੇ ਤਰਲਾ ਕੀਤਾ, ਜੀ ਫਿਰ ਮੇਰੇ 'ਤੇ ਇਹ ਕਿਰਪਾ ਕਰੋ ਵੀ ਮੇਰਾ ਗੁਰੂ ਨਾਲ ਮਿਲਾਪ ਹੋਵੇ। ਕਹਿੰਦੇ ਨੇ ਵੀ ਉਸਦੇ ਗੁਰੂ ਨੇ, ਯੋਗੀ ਦੇ ਗੁਰੂ ਨੇ ਉਸਨੂੰ ਮੱਟ ਵਿੱਚ ਬਿਠਾ ਕੇ ਅਤੇ ਮੱਟ ਮਿੱਟੀ ਵਿੱਚ ਦੱਬਿਆ, ਨਾਲ ਹੀ ਵਰ ਦਿੱਤਾ ਵੀ ਇੱਥੇ ਬੈਠਾ ਰਹੋ, ਦਸਵੇਂ ਦੁਆਰ ਦੇ ਵਿੱਚ ਸਮਾਧੀ ਲਾ ਕੇ, ਸਮਾਂ ਆਵੇਗਾ ਤੈਨੂੰ ਗੁਰੂ ਅਰਜਨ ਦੇ ਪਾਤਸ਼ਾਹ ਆਪ ਇੱਥੋਂ ਕੱਢਣਗੇ ਆ ਕੇ। ਜਦੋਂ ਕੱਢਣਗੇ ਨਾ, ਉਦੋਂ ਉਹਨਾਂ ਨੂੰ ਬੇਨਤੀ ਕਰੀ ਵੀ ਮਹਾਰਾਜ ਮੁਕਤੀ ਦੇ ਦਿਓ, ਮੁਕਤ ਕਰ ਦਿਓ, ਅਤੇ ਸਤਿਗੁਰੂ ਤੈਨੂੰ ਮੁਕਤ ਕਰ ਦੇਣਗੇ। ਉਹੀ ਬਚਨ ਹੋਇਆ, ਗੁਰੂ ਅਰਜਨ ਦੇਵ ਮਹਾਰਾਜ ਨੇ ਜਦੋਂ ਮੱਟ ਨੂੰ ਖੋਲ੍ਹਿਆ ਅਤੇ ਮੱਟ ਵਿੱਚ ਯੋਗੀ ਬੈਠਾ, ਅਤੇ ਯੋਗੀ ਨੇ ਆਪਣੀ ਸਾਰੀ ਹਕੀਕਤ ਦੱਸੀ ਹੈ, ਸਤਿਗੁਰੂ ਤੁਹਾਨੂੰ ਮਿਲਣ ਵਾਸਤੇ ਮੈਂ ਸਤਯੁਗ ਤੋਂ ਇੱਥੇ ਬੈਠਾ ਹੋਇਆ ਮੱਟ ਦੇ ਵਿੱਚ, ਆਪ ਜੀ ਕਿਰਪਾ ਕਰੋ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ, ਉਸ ਸਥਾਨ ਦਾ ਨਾਮ ਵੀ ਮਹਾਰਾਜ ਨੇ ਸੰਤੋਖ ਸਰ ਰੱਖਿਆ, ਕਿਉਂਕਿ ਸੰਤੋਖਾ ਉਸ ਰਿਖੀ ਦਾ ਨਾਮ ਸੀ ਯੋਗੀ ਦਾ ਜਿਹੜਾ ਮੱਟ ਵਿੱਚ ਬੈਠਾ ਹੋਇਆ। ਮਹਾਰਾਜ ਮੇਰੇ ਸਵਾਲ ਨੇ ਕਿਰਪਾ ਕਰਕੇ ਉੱਤਰ ਦਿਓ। ਪਹਿਲਾ ਸਵਾਲ ਇਹ ਹੈ, ਕਵਣ ਰੂਪ ਦ੍ਰਿਸ਼ਟਿਓ ਬਿਨ ਸਾਇਓ, ਇਹ ਜਿਹੜਾ ਪ੍ਰਪੰਚ ਦਿਸਦਾ ਪਿਆ ਹੈ ਇਹ ਕਵਣ ਰੂਪ ਹੈ, ਇਹਦਾ ਰੂਪ ਕੀ ਹੈ, ਕਿਰਪਾ ਕਰਕੇ ਇਹ ਦੱਸੋ। ਯੋਗੀ ਦਾ ਸਵਾਲ ਹੈ, ਇਹ ਜੋ ਪ੍ਰਪੰਚ ਦਿਸਦਾ ਪਿਆ ਹੈ ਇਹਦਾ ਅਸਲ ਰੂਪ ਕੀ ਹੈ, ਇਹ ਕੀ ਰੂਪ ਹੈ ਸੰਸਾਰ, ਇਹ ਮੇਰਾ ਪਹਿਲਾ ਸਵਾਲ ਹੈ। ਦੂਜਾ ਸਵਾਲ ਇਹ ਹੈ, ਇਹ ਸੰਸਾਰ ਬਿਨਸਿਓ ਨਾਸ ਹੋ ਕੇ ਕਿੱਥੇ ਚਲਾ ਜਾਂਦਾ ਹੈ। ਦੁਨੀਆ ਬਣੀ ਨਾ, ਆਪਾਂ ਸਾਰੇ ਬਣੇ ਹਾਂ, ਜੀਵ ਜੰਤੂ ਬਣੇ, ਇਹ ਨਾਸ ਹੋ ਜਾਂਦਾ, ਜਦੋਂ ਦੁਨੀਆ ਨਾਸ ਹੋ ਜਾਂਦੀ ਹੈ ਸਭ ਕੁਝ ਖਤਮ ਹੋ ਜਾਂਦਾ, ਕਿੱਥੇ ਚਲਾ ਜਾਂਦਾ ਹੈ। ਕਤਹ ਗਇਓ ਉਹ ਕਤ ਤੇ ਆਇਓ, ਇਹ ਦੁਨੀਆ ਨਾਸ ਹੋ ਕੇ ਜਾਂਦੀ ਕਿੱਥੇ ਹੈ, ਅਤੇ ਫਿਰ ਇਹ ਸੰਸਾਰ ਆਉਂਦਾ ਕਿੱਥੋਂ ਹੈ, ਇਹ ਮੇਰਾ ਸਵਾਲ ਹੈ, ਆਪ ਜੀ ਕਿਰਪਾ ਕਰਕੇ ਇਹਦਾ ਉੱਤਰ ਦੇ ਦਿਓ, ਨਾਲ ਹੀ ਮਹਾਰਾਜ ਮੈਨੂੰ ਮੁਕਤ ਕਰ ਦਿਓ। ਜਦੋਂ ਯੋਗੀ ਨੇ ਸਵਾਲ ਕੀਤੇ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਇਹ ਜਿਹੜਾ ਸ਼ਬਦ ਆਪਾਂ ਸਰਵਨ ਕਰਨ ਜਾ ਰਹੇ ਹਾਂ, ਇਹ ਮਹਾਰਾਜ ਜੀਆਂ ਨੇ ਸ਼ਬਦ ਉਸ ਵੇਲੇ ਬਖਸ਼ਿਸ਼ ਕੀਤਾ ਹੈ। ਬਾਜੀ ਗਰ ਜੈਸੇ ਬਾਜੀ ਪਾਈ, ਗੁਰੂ ਕਹਿਣ ਲੱਗੇ ਯੋਗੀ, ਇਹ ਜਿਹੜਾ ਸੰਸਾਰ ਇਸ ਤਰ੍ਹਾਂ ਦਾ ਹੈ ਜਿਵੇਂ ਇੱਕ ਬਾਜ਼ੀਗਰ, ਪਹਿਲੇ ਸਮੇਂ ਵਿੱਚ ਪਿੰਡਾਂ ਵਿੱਚ ਅੱਜ ਵੀ ਕਈਆਂ ਥਾਵਾਂ 'ਤੇ ਬਾਜ਼ੀਗਰ ਆਉਂਦੇ ਬਾਜ਼ੀ ਪਾਉਣ ਵਾਸਤੇ, ਕਹਿਣ ਲੱਗੇ ਜਿਸ ਤਰ੍ਹਾਂ ਇੱਕ ਬਾਜ਼ੀਗਰ ਨੇ ਬਾਜ਼ੀ ਪਾਈ ਹੈ, ਨਾਨਾ ਰੂਪ ਭੇਖ ਦਿਖਲਾਈ। ਬਾਜ਼ੀਗਰ ਇੱਕ ਹੀ ਹੈ ਪਰ ਉਹਨੇ ਕਈ ਤਰ੍ਹਾਂ ਦੇ ਰੂਪ ਬਣਾ ਲਏ, ਕਈ ਤਰ੍ਹਾਂ ਦੇ ਭੇਖ ਬਣਾ ਲਏ, ਕਦੇ ਕੱਪੜੇ ਕੱਢ ਕੇ ਵਿਖਾ ਦਿੰਦਾ, ਕਦੇ ਬਰਤਨ ਕੱਢ ਕੇ ਵਿਖਾ ਦਿੰਦਾ, ਕਿੰਨਾ ਸਾਰਾ ਘੇਰਾ ਉਹਨੇ ਵਾਲਿਆ ਅਤੇ ਉਸ ਘੇਰੇ ਵਿੱਚ ਉਹਨੇ ਬੜਾ ਕੁਝ ਹੀ ਕੱਢ ਕੇ ਵਿਖਾ ਦਿੱਤਾ।
ਜਦੋਂ ਬਾਜੀਗਰ ਆਇਆ ਸੀ ਨਾ, ਉਹ ਨਿੱਕਾ ਜਿਹਾ ਥੈਲਾ ਲੈ ਕੇ ਆਇਆ ਝੋਲਾ, ਤੇ ਉਹ ਸਮਾਨ ਕੱਢਦਾ ਗਿਆ। ਕੱਢਦਿਆਂ ਕੱਢਦਿਆਂ ਉਹਨੇ ਕਿੰਨੀ ਜਗ੍ਹਾ ਹੀ ਭਰ ਦਿੱਤੀ ਹੈ, ਕਿੰਨੇ ਸੂਟ ਕੱਢ ਦਿੱਤੇ, ਕਿੰਨੇ ਬਰਤਨ ਕੱਢ ਦਿੱਤੇ, ਗਹਿਣੇ ਕੱਢ ਦਿੱਤੇ, ਜੁੱਤੀਆਂ ਕੱਢ ਦਿੱਤੀਆਂ, ਕਈ ਕੁਝ ਫਲ ਫਰੂਟ ਕੱਢ ਕੇ ਰੱਖ ਦਿੱਤੇ। ਅਤੇ ਆਪਾਂ ਵੇਖਦੇ ਹਾਂ ਨਾ, ਰੁੱਖ ਦੇ ਪੱਤੇ ਨੂੰ ਹੱਥ ਲਾਉਂਦਾ ਅਤੇ ਉਹਦੇ ਵਿੱਚੋਂ ਵੀ ਟਨ ਟਨ ਕਰਕੇ ਸਿੱਕੇ ਡਿੱਗਦੇ, ਉਹ ਵਿਖਾਉਂਦਾ ਵੀ ਆਹ ਵੇਖੋ ਰੁੱਖਾਂ ਨੂੰ ਮਾਇਆ ਲੱਗੀ ਹੋਈ ਹੈ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਜੋਗੀ ਇੱਕ ਹੈ, ਬਾਜੀਗਰ ਇੱਕ ਹੈ। ਇੱਕ ਬਾਜੀਗਰ ਨੇ ਨਾਨਾ ਤਰ੍ਹਾਂ ਦੀਆਂ ਵਸਤੂਆਂ ਲਿਆ ਕੇ ਉਹਦੇ ਕਈ ਰੂਪ ਕਈ ਭੇਖ ਉਸਦੇ ਵਿਖਾ ਦਿੱਤੇ ਹਨ। ਸਾਂਗ ਉਤਾਰ ਥੰਮਿਓ ਪਸਾਰਾ। ਮਹਾਰਾਜ ਕਹਿੰਦੇ ਜਦੋਂ ਉਸ ਬਾਜੀਗਰ ਦੀ ਖੇਡ ਖਤਮ ਹੋਈ ਨਾ, ਸਾਰਿਆਂ ਨੂੰ ਆਖਿਆ ਵੀ ਲਿਆਓ ਭਾਈ ਹੁਣ ਮੈਨੂੰ ਪੈਸਾ ਦੇ ਦਿਓ, ਪੈਸੇ ਲੈ ਲੈ, ਹੁਣ ਆਪਣਾ ਸਵਾਂਗ ਉਤਾਰ ਦਿੱਤਾ। ਜਦੋਂ ਸਵਾਂਗ ਉਤਾਰਿਆ, ਆਪਣੀ ਖੇਡ ਖਤਮ ਕੀਤੀ ਹੈ, ਤੇ ਮਹਾਰਾਜ ਕਹਿੰਦੇ ਉਸ ਵੇਲੇ ਉਹਨੇ ਜਿੰਨਾ ਸਮਾਨ ਵਿਖਾਇਆ ਸੀ ਨਾ ਸਾਨੂੰ, ਇੱਕ ਛੋਟੇ ਜਿਹੇ ਥੈਲੇ ਵਿੱਚ ਸਭ ਕੁਝ ਪਾ ਦਿੱਤਾ। ਅਸੀਂ ਵੇਖ ਕੇ ਹੈਰਾਨ ਹੋਵਾਂਗੇ ਵੀ ਇੰਨਾ ਸਮਾਨ ਪਾਉਣ ਵਾਸਤੇ ਤਾਂ ਵੱਡਾ ਘਰ ਚਾਹੀਦਾ, ਪਰ ਬਾਜੀਗਰ ਨੇ ਨਿੱਕੇ ਜਿਹੇ ਥੈਲੇ ਵਿੱਚ ਹੀ ਸਭ ਕੁਝ ਪਾ ਕੇ ਉਸਨੂੰ ਸਮੇਟ ਦਿੱਤਾ ਹੈ। ਤਬ ਏਕੋ ਏਕ ਅੰਕਾਰਾ। ਅੱਜ ਕਹਿਣ ਲੱਗੇ ਉਸ ਵੇਲੇ ਇਕੱਲਾ ਬਾਜੀਗਰ ਹੀ ਰਹਿ ਜਾਂਦਾ, ਉਹ ਸਾਈਕਲ 'ਤੇ ਆਇਆ ਸੀ, ਸਮਾਨ ਉਹਨੇ ਖਿਲਾਰ ਕੇ ਵਿਖਾ ਦਿੱਤਾ, ਸਮਾਨ ਇੰਨਾ ਵੀ ਟਰੱਕ ਵਿੱਚ ਹੀ ਲੱਦਿਆ ਜਾਏਗਾ। ਪਰ ਜਦੋਂ ਬਾਜੀਗਰ ਜਾਣ ਲੱਗਾ ਨਾ, ਉਹ ਹੀ ਬਸ ਥੈਲਾ ਪਹਿਲੇ ਵਾਲਾ ਹੀ ਫਿਰ ਮੋਢੇ 'ਤੇ ਪਾਇਆ, ਜਿੰਨਾ ਸਮਾਨ ਵਿਖਾਇਆ ਸੀ ਸਾਰਾ ਥੈਲੇ ਵਿੱਚ ਹੀ ਪੈ ਗਿਆ। ਫਿਰ ਉਸੇ ਤਰ੍ਹਾਂ ਉਹ ਸਾਈਕਲ 'ਤੇ ਆਇਆ, ਸਾਈਕਲ 'ਤੇ ਚਲਾ ਗਿਆ। ਇਹ ਤਾਂ ਬਾਜੀਗਰ ਦੀ ਇੱਕ ਉਦਾਹਰਣ ਹੈ। ਮਹਾਰਾਜ ਫਿਰ ਬਖਸ਼ਿਸ਼ ਕਰਦੇ ਹਨ। ਬਾਜੀਗਰ ਜੈਸੇ ਬਾਜੀ ਪਾਈ। ਮਹਾਰਾਜ ਕਹਿਣ ਲੱਗੇ ਬਾਜੀਗਰ ਉਹ ਪਰਮਾਤਮਾ ਹੈ ਜਿਹਨੇ ਸੰਸਾਰ ਰੂਪੀ ਬਾਜੀ ਪਾਈ ਹੈ। ਇਹ ਸੰਸਾਰ ਵੀ ਖੇਡ ਹੀ ਹੈ ਭਾਈ, ਪਰ ਇਸ ਖੇਡ ਨੂੰ ਖੇਡਣ ਵਾਲਾ ਪਰਮਾਤਮਾ ਹੈ। ਬਾਜੀਗਰ ਜੈਸੇ ਬਾਜੀ ਪਾਈ। ਬਾਜੀਗਰ ਪਰਮਾਤਮਾ ਨੇ ਇਹ ਸੰਸਾਰ ਰੂਪੀ ਬਾਜੀ ਪਾਈ ਹੋਈ ਹੈ, ਇਸ ਤਰ੍ਹਾਂ ਦੇ ਉਹ ਕਾਰਜ ਕਰਦਾ ਹੈ। ਨਾਨਾ ਰੂਪ ਭੇਖ ਦਿਖਲਾਈ। ਸੰਸਾਰ ਵਿੱਚ ਉਹਨੇ ਕਈ ਰੂਪ ਬਣਾ ਦਿੱਤੇ, ਕਿਸੇ ਦਾ ਰੰਗ ਕਿਵੇਂ ਦਾ ਹੈ, ਕਿਸੇ ਦੇ ਨੈਣ ਨਕਸ਼ ਕਿਵੇਂ ਦੇ ਨੇ, ਕਿਸੇ ਦਾ ਬੋਲ ਚਾਲ ਕਿਵੇਂ ਦਾ, ਕੋਈ ਕਿਵੇਂ ਖਾਂਦਾ ਹੈ, ਕੋਈ ਕਿਵੇਂ ਕਰਦਾ ਹੈ, ਨਾਨਾ ਤਰ੍ਹਾਂ ਦੇ ਰੂਪ ਵੱਖੋ ਵੱਖਰੇ, ਇੱਕ ਨਾਲ ਦੂਜਾ ਰਲਣ ਹੀ ਨਹੀਂ ਦਿੱਤਾ। ਉਸ ਪਰਮਾਤਮਾ ਨੇ ਸੰਸਾਰ ਦੀ ਖੇਡ ਵਿੱਚ ਕਈ ਭੇਖ ਬਣਾ ਦਿੱਤੇ, ਕੋਈ ਕਿਸ ਤਰ੍ਹਾਂ ਦੇ ਕੱਪੜੇ ਪਾਉਂਦਾ ਹੈ, ਕੋਈ ਕਿਸ ਤਰ੍ਹਾਂ ਦਾ ਮਤ ਧਾਰਨ ਕਰਦਾ ਹੈ, ਕੋਈ ਯੋਗੀ ਬਣ ਗਿਆ, ਕੋਈ ਇਸੇ ਤਰ੍ਹਾਂ ਮੁਦਰਾ ਪਾ ਕੇ ਬੈਠ ਗਿਆ, ਕਿਸੇ ਨੇ ਬੋਧੀ ਰੱਖ ਲਈ ਹੈ, ਕੋਈ ਧੋਤੀ ਬੰਨ ਕੇ ਬੈਠਾ ਹੈ, ਕੋਈ ਨਾਗਾ ਬਣ ਗਿਆ ਹੈ। ਇਹ ਵੱਖਰੇ ਵੱਖਰੇ ਭੇਖ ਨੇ। ਉਹ ਪਰਮਾਤਮਾ ਨੇ ਆਪ ਹੀ ਇਹ ਸੰਸਾਰ ਰੂਪੀ ਬਾਜੀ ਵਿੱਚ ਕਈ ਤਰ੍ਹਾਂ ਦੇ ਭੇਖ ਬਣਾਏ ਹਨ। ਸਾਂਗ ਉਤਾਰ ਥੰਮਿਓ ਪਸਾਰਾ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਕਹਿਣ ਲੱਗੇ, ਕਹਿ ਰਵਿਦਾਸ ਬਾਜੀ ਜਗ ਭਾਈ, ਬਾਜੀਗਰ ਸਿਉ ਮੋਹੇ ਪ੍ਰੀਤ ਬਣ ਆਏ। ਭਗਤ ਰਵਿਦਾਸ ਜੀਆਂ ਨੇ ਵੀ ਇਹ ਬਚਨ ਕੀਤਾ, ਕਹਿਣ ਲੱਗੇ ਭਾਈ ਕਹਿ ਰਵਿਦਾਸ ਬਾਜੀ ਜਗ ਭਾਈ, ਇਹ ਸੰਸਾਰ ਬਾਜੀਗਰ ਦੀ ਬਾਜੀ ਵਰਗਾ, ਅਤੇ ਉਹ ਪਰਮਾਤਮਾ ਜਿਹੜਾ ਬਾਜੀਗਰ ਹੈ ਨਾ, ਉਹਦੇ ਨਾਲ ਮੇਰੀ ਪ੍ਰੀਤੀ ਬਣ ਗਈ, ਮੇਰਾ ਪ੍ਰੇਮ ਬਣ ਗਿਆ ਉਸ ਬਾਜੀਗਰ ਦੇ ਨਾਲ। ਇਹ ਭਗਤਾਂ ਦੀ ਰਸਨਾ ਤੋਂ ਬਚਨ ਆਇਆ ਹੈ। ਬਾਜੀਗਰ ਇੱਕ ਬਾਜੀ ਪਾਈ, ਗੁਰਪੂਰੇ 'ਤੇ ਨਜ਼ਰੀ ਆਈ। ਬਾਜੀਗਰ ਦੀ ਬਾਜੀ ਜਿਹੜੀ ਇਹ ਸੰਸਾਰ ਹੈ ਨਾ, ਗੁਰੂ ਪੂਰਾ ਕਿਰਪਾ ਕਰੇ ਅਤੇ ਤਾਂ ਪਤਾ ਲੱਗਦਾ ਵੀ ਹਕੀਕਤ ਕੀ ਹੈ। ਅਸੀਂ ਤਾਂ ਸਾਰੇ ਝੂਠ ਨਾਲ ਹੀ ਜੁੜੇ ਹੋਏ ਹਾਂ, ਸਾਨੂੰ ਤਾਂ ਅਸਲੀਅਤ ਦਾ ਪਤਾ ਨਹੀਂ ਹੈ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਅਨੇਕ ਤਰ੍ਹਾਂ ਦੇ ਉਹ ਬਾਜੀਗਰ ਭੇਖ ਬਣਾ ਕੇ ਪਰਮਾਤਮਾ ਨੇ ਕਈ ਭੇਖ ਦੁਨੀਆਂ 'ਤੇ ਬਣਾਏ ਹੋਏ ਹਨ। ਸਾਂਗ ਉਤਾਰ ਥੰਮਿਓ ਪਸਾਰਾ। ਪਰਮਾਤਮਾ ਮਾਇਆ ਰੂਪੀ ਸਵਾਂਗ ਉਤਾਰਦਾ ਹੈ। ਮਾਇਆ ਦਾ ਸਵਾਂਗ ਕੀ ਹੈ ਗੁਰਮੁਖੋ? ਇਹ ਜਿਹੜੇ ਫੁਰਨੇ ਨੇ ਨਾ ਸਾਡੇ ਮਨ ਵਿੱਚ ਆਉਂਦੇ, ਇਹ ਮਾਇਆ ਦਾ ਹੀ ਪਸਾਰਾ ਹੈ। ਜੇ ਸਾਡੇ ਮਨ 'ਚ ਫੁਰਨਾ ਹੀ ਨਾ ਆਵੇ ਤਾਂ ਅਸੀਂ ਕੁਝ ਨਹੀਂ ਕਰਾਂਗੇ, ਕੁਝ ਨਹੀਂ ਕਰਾਂਗੇ ਤਾਂ ਪਸਾਰਾ ਕਿਵੇਂ ਫੈਲੇਗਾ? ਇਹ ਜਿਹੜੇ ਕਈ ਤਰ੍ਹਾਂ ਦੇ ਸਾਡੇ ਮਨ ਵਿੱਚ ਉਤਰਾਅ ਚੜ੍ਹਾਅ ਆਉਂਦੇ ਨੇ, ਇੱਛਾ ਆਉਂਦੀਆਂ ਨੇ, ਫੁਰਨੇ ਆਉਂਦੇ ਨੇ, ਇਹ ਸਾਰਾ ਮਾਇਆ ਦਾ ਹੀ ਪਸਾਰਾ ਹੈ।
ਤੇ ਜਦੋਂ ਪਰਮਾਤਮਾ ਆਪਣੇ ਮਾਇਆ ਦੇ ਪਸਾਰੇ ਨੂੰ ਉਤਾਰਦਾ, ਇੱਛਾ ਖਤਮ ਕਰ ਦਿੰਦਾ, ਮਾਇਆ ਨੂੰ ਰੋਕ ਦਿੰਦਾ ਹੈ, ਤਬ ਏਕੋ ਏਕੰਕਾਰਾ ਉਸ ਵੇਲੇ ਇੱਕ ਓਅੰਕਾਰ ਪਰਮਾਤਮਾ ਹੀ ਰਹਿ ਜਾਂਦਾ ਹੈ। ਜਿਵੇਂ ਬਾਜ਼ੀਗਰ ਆਇਆ ਨਾ ਬਾਜ਼ੀ ਪਾਉਣ ਵਾਸਤੇ, ਉਹਨੇ ਵਿਖਾਇਆ ਤੇ ਬੜਾ ਕੁਝ ਹੈ ਪਰ ਜਾਣ ਲੱਗਾ ਉਹ ਇਕੱਲਾ ਹੀ ਸੀਗਾ, ਆਉਣ ਲੱਗਾ ਵੀ ਇਕੱਲਾ ਹੀ ਹੈ। ਇਹ ਦੁਨੀਆ ਦਿਸਦੀ ਤੇ ਬੜੇ ਰੰਗਾਂ ਰੰਗਾਂ ਦੀ ਪਈ ਹੈ, ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ, ਇਹ ਰੰਗਾਂ ਰੰਗਾਂ ਦੀ ਭਾਂਤਾਂ ਭਾਂਤਾਂ ਦੀਆਂ ਜਿਣਸਾਂ ਪੈਦਾ ਕੀਤੀਆਂ, ਸਰੀਰ ਪੈਦਾ ਕੀਤੇ ਰੱਬ ਨੇ, ਮਾਇਆ ਜਿਹਨੇ ਉਹ ਪਾਈ, ਇਹ ਸਾਰਾ ਕੁਝ ਬਣਿਆ ਤੇ ਮਾਇਆ ਤੋਂ ਹੀ ਹੈ ਨਾ, ਸਰੀਰ ਵੀ ਤੇ ਮਾਇਆ ਤੋਂ ਬਣਿਆ। ਤੇ ਮਹਾਰਾਜ ਕਹਿੰਦੇ ਜਦੋਂ ਫਿਰ ਉਹ ਪਰਮਾਤਮਾ ਚਾਹੁੰਦਾ ਨਾ, ਜਬ ਆਕਰਖ ਕਰਤ ਹੋ ਕਬਹੂ ਤੁਮ ਮੈਂ ਮਿਲਤ ਦੇਹ ਧਾਰ ਸਭ। ਜੋਗੀ ਨੇ ਪੁੱਛਿਆ ਸੀ ਵੀ ਮਹਾਰਾਜ ਸੰਸਾਰ ਆਇਆ ਕਿੱਥੋਂ ਹੈ? ਮਹਾਰਾਜ ਕਹਿੰਦੇ ਇਹ ਸੰਸਾਰ ਆਇਆ ਹੈ ਪਰਮਾਤਮਾ ਦੇ ਕੋਲੋਂ, ਉਹ ਹੈ ਬਾਜ਼ੀਗਰ, ਉਹਨੇ ਬਾਜ਼ੀ ਪਾਈ ਹੈ ਸੰਸਾਰ। ਅਗਲਾ ਸਵਾਲ ਇਹ ਹੈ ਵੀ ਇਹ ਦੁਨੀਆ ਜਾਂਦੀ ਕੀ ਕਿੱਥੇ ਹੈ? ਕਤਹਿ ਗਇਓ ਉਹ ਕਤ ਤੇ ਆਇਓ, ਜਿਹੜਾ ਆਇਆ ਸੀ ਸੰਸਾਰ ਉਹ ਕਿੱਥੇ ਚਲਾ ਗਿਆ? ਮਹਾਰਾਜ ਕਹਿਣ ਲੱਗੇ ਉਹ ਸੰਸਾਰ ਪਰਮਾਤਮਾ ਨੇ ਲਿਆਂਦਾ ਹੈ। ਜਬ ਆਕਰਖ ਕਰਤ ਹੋਂ ਕਬ ਹੂੰ, ਜਦੋਂ ਉਹ ਚਾਹੁੰਦਾ ਹੈ ਵੀ ਮੈਂ ਸੰਸਾਰ ਨੂੰ ਸਮਿਟਣਾ ਹੈ, ਆਪਣੀ ਖੇਡ ਦਾ ਹੁਣ ਡੀ ਐਂਡ ਕਰਨਾ, ਖਤਮ ਕਰਨੀ ਹੈ ਖੇਡ, ਹੁਣ ਨਹੀਂ ਖੇਡਣਾ ਹੈ, ਫਿਰ ਉਹ ਸਾਰਿਆਂ ਨੂੰ ਆਪਣੇ ਵਿੱਚ ਖਿੱਚ ਕੇ ਆਪਣੇ ਵਿੱਚ ਹੀ ਮਿਲਾ ਲੈਂਦਾ, ਨਾ ਫਿਰ ਦੁਨੀਆ ਰਹਿ ਜਾਂਦੀ ਹੈ, ਨਾ ਬ੍ਰਹਿਮੰਡ ਰਹਿ ਜਾਂਦੇ, ਨਾ ਸੰਸਾਰ ਰਹਿ ਜਾਂਦਾ, ਨਾ ਕੋਈ ਜੀਵ ਜੰਤੂ ਰਹਿ ਜਾਂਦਾ, ਉਦੋਂ ਇੱਕ ਓਅੰਕਾਰ ਇਕੱਲਾ ਹੀ ਹੁੰਦਾ ਹੈ। ਤਬ ਇੱਕ ਹੈ ਏਕੰਕਾਰ, ਉਹ ਜਿਹੜਾ ਪ੍ਰਕਾਸ਼ ਸਰੂਪ ਪਰਮਾਤਮਾ ਹੈ ਉਹ ਫਿਰ ਇਕੱਲਾ ਆਪ ਹੀ ਹੈ, ਦੁਨੀਆ ਬਣੀ ਵੀ ਉਹਦੇ ਤੋਂ ਹੈ, ਕੁਝ ਸਮਾਂ ਉਹਨੇ ਖੇਡ ਖੇਡੀ ਹੈ ਬਾਜ਼ੀਗਰ ਦੇ ਵਾਂਗ, ਦੁਨੀਆ ਨੂੰ ਦੁੱਖ ਸੁੱਖ ਦਿੱਤੇ, ਕਰਮਾਂ ਦਾ ਫਲ ਭੁਗਤਾਇਆ, ਫਿਰ ਇਸੇ ਦੁਨੀਆ ਨੂੰ ਆਪਣੇ ਵਿੱਚ ਹੀ ਉਹ ਸਮਾ ਲੈਂਦਾ ਹੈ, ਆਪਣੇ ਵਿੱਚ ਹੀ ਲੀਨ ਕਰ ਲੈਂਦਾ। ਇਹ ਜੋਗੀ ਦਾ ਸਵਾਲ ਇਹ ਹੈ ਵੀ ਸੰਸਾਰ ਆਇਆ ਕਿੱਥੋਂ ਅਤੇ ਚਲਾ ਕਿੱਥੇ ਗਿਆ? ਉਹ ਮਹਾਰਾਜ ਨੇ ਇੱਥੇ ਬਖਸ਼ਿਆ ਹੈ। ਕਮਲ ਰੂਪ ਦ੍ਰਿਸ਼ਟੋ ਬਿਨਸਾਇਓ, ਸਵਾਲ ਸੀ ਵੀ ਇਹ ਜਿਹੜਾ ਪ੍ਰਪੰਚ ਦ੍ਰਿਸ਼ਟੀ ਆ ਰਿਹਾ ਹੈ ਇਹਦਾ ਅਸਲ ਰੂਪ ਕੀ ਹੈ, ਅਤੇ ਜਦੋਂ ਇਹ ਸੰਸਾਰ ਬਿਨਸਿਓ ਕਹੀਏ ਨਾਸ ਹੁੰਦਾ ਹੈ। ਕਤੇ ਗਇਓ ਹੋ ਕਤੇ ਆਇਓ, ਸੰਸਾਰ ਕਿੱਥੇ ਚਲਾ ਜਾਂਦਾ ਹੈ ਔਰ ਇਹ ਸੰਸਾਰ ਆਇਆ ਕਿੱਥੋਂ ਹੈ, ਜਾਂ ਇਹ ਜੀਵ ਕਿੱਥੇ ਚਲਾ ਜਾਂਦਾ, ਜੀਵ ਆਇਆ ਕਿੱਥੋਂ ਹੈ? ਇਹ ਜੋਗੀ ਦੇ ਸਵਾਲ ਸਨ ਜਿਹੜੇ ਆਪਾਂ ਸਰਵਣ ਕੀਤੇ ਹਨ। ਰਹਾਓ ਜਲ ਤੇ ਉੱਠਾ ਹੈ ਅਨਿਕ ਤਿਰੰਗਾ, ਪਾਤਸ਼ਾਹ ਮਹਾਰਾਜ ਕਹਿਣ ਲੱਗੇ ਭਾਈ ਇਹ ਤੇਰਾ ਸਵਾਲ ਸੀ ਨਾ ਵੀ ਇਹ ਪ੍ਰਪੰਚ ਦ੍ਰਿਸ਼ਟੀ ਆ ਰਿਹਾ ਹੈ, ਇਹ ਕਿੱਥੋਂ ਆਇਆ ਹੈ, ਇਹਦਾ ਰੂਪ ਕੀ ਹੈ? ਤੇ ਸਤਿਗੁਰੂ ਕਹਿਣ ਲੱਗੇ ਜਲ ਤੇ ਉੱਠ ਹੈ ਅਨਿਕ ਤਿਰੰਗਾ, ਤੁਸੀਂ ਸਮੁੰਦਰ ਦੇ ਕੋਲ ਚਲੇ ਜਾਓ ਨਾ ਕਿਤੇ ਸਮੁੰਦਰ ਵੇਖਣ ਵਾਸਤੇ, ਅਤੇ ਸਮੁੰਦਰ ਦੇ ਉੱਪਰ ਲਹਿਰਾਂ ਬੜੀਆਂ ਸਾਨੂੰ ਦਿਖਾਈ ਦਿੰਦੀਆਂ। ਜਲ ਤੇ ਉਪਜੈ ਅਨਕ ਤਿਰੰਗਾ, ਪਾਣੀ ਤੋਂ ਸਮੁੰਦਰ ਤੋਂ ਕਈ ਤਰ੍ਹਾਂ ਦੀਆਂ ਲਹਿਰਾਂ ਜਿਹੜੀਆਂ ਨੇ ਉਹ ਦਿਖਾਈ ਦਿੰਦੀਆਂ ਹਨ। ਕਨਕ ਭੂਖਨ ਕਿਨੇ ਬੋਰੰਗਾ, ਕਹਿਣ ਲੱਗੇ ਸਿਆਣਾ ਬੰਦਾ ਜਾਣਦਾ ਵੀ ਲਹਿਰ ਜਿਹੜੀ ਹੈ ਨਾ ਉਹ ਪਾਣੀ ਦਾ ਰੂਪ ਹੀ ਹੈ, ਜੇ ਪਾਣੀ ਨਾ ਹੋਵੇ ਤਾਂ ਲਹਿਰ ਹੋ ਹੀ ਨਹੀਂ ਸਕਦੀ। ਜਿਹੜਾ ਬੰਦਾ ਅਣਜਾਣ ਹੈ ਉਹ ਕਹੇਗਾ ਵੀ ਆਹ ਵੇਖੋ ਪਾਣੀ ਹੈ ਅਤੇ ਉਹ ਵੇਖੋ ਲਹਿਰ ਆਉਂਦੀ ਹੈ, ਉਹ ਲਹਿਰ ਨੂੰ ਪਾਣੀ ਨਾਲੋਂ ਵੱਖਰਾ ਸਮਝਦਾ, ਪਰ ਜਿਹੜਾ ਸਿਆਣਾ ਉਹ ਕਹਿੰਦਾ ਨਹੀਂ ਓਏ ਉਹ ਲਹਿਰ ਵੀ ਤਾਂ ਪਾਣੀ ਦੀ ਹੈ, ਪਾਣੀ ਇਕੱਠਾ ਹੋ ਗਿਆ ਅਤੇ ਲਹਿਰ ਬਣ ਗਈ ਹੈ। ਸਤਿਗੁਰੂ ਕਹਿਣ ਲੱਗੇ ਜਲ ਤੇ ਉੱਠ ਹੈ ਅਨਕ ਤਿਰੰਗਾ, ਜਿਵੇਂ ਪਾਣੀ ਤੋਂ ਲਹਿਰਾਂ ਵੱਖਰੀਆਂ ਦਿਸਦੀਆਂ ਪਰ ਹੈ ਪਾਣੀ ਦਾ ਰੂਪ ਹੀ ਹਨ, ਅਤੇ ਉਹਨਾਂ ਲਹਿਰਾਂ ਨੇ ਪਾਣੀ ਵਿੱਚ ਹੀ ਸਮਾ ਜਾਣਾ ਹੈ। ਮਹਾਰਾਜ ਕਹਿਣ ਲੱਗੇ ਇਸੇ ਤਰ੍ਹਾਂ ਇਹ ਸੰਸਾਰ ਦਿਸਦਾ ਵੱਖਰਾ ਜ਼ਰੂਰ ਹੈ ਪਰਮਾਤਮਾ ਤੋਂ, ਵੀ ਪਰਮਾਤਮਾ ਵੱਖਰਾ ਅਤੇ ਦੁਨੀਆ ਵੱਖਰੀ ਹੈ, ਪਰ ਇਹ ਵੱਖਰੀ ਇਸ ਤਰ੍ਹਾਂ ਹੈ ਜਿਵੇਂ ਪਾਣੀ ਤੋਂ ਲਹਿਰਾਂ ਵੱਖਰੀਆਂ ਦਿਸਦੀਆਂ ਨੇ, ਹੈ ਵੱਖਰਾ ਨਹੀਂ ਹੈ, ਇਹੋ ਜਗ ਸੱਚੇ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ। ਅਤੇ ਜਦੋਂ ਸਮਾਂ ਆਵੇਗਾ ਜਦੋਂ ਉਹ ਲਹਿਰ ਖਤਮ ਹੁੰਦੀ ਹੈ ਉਸੇ ਪਾਣੀ ਵਿੱਚ ਹੀ ਸਮਾ ਜਾਂਦੀ ਹੈ, ਮਹਾਰਾਜ ਕਹਿੰਦੇ ਸਮਾਂ ਆਵੇਗਾ ਇਹ ਸੰਸਾਰ ਫਿਰ ਉਸੇ ਵਿੱਚ ਹੀ ਸਮਾ ਜਾਣਾ ਹੈ, ਲੀਨ ਹੋ ਜਾਣਾ ਹੈ। ਪਾਣੀ ਨੂੰ ਅਤੇ ਲਹਿਰਾਂ ਨੂੰ ਵੱਖਰਾ ਨਹੀਂ ਕਿਹਾ ਜਾ ਸਕਦਾ, ਇਸੇ ਤਰ੍ਹਾਂ ਸੰਸਾਰ ਨੂੰ ਅਤੇ ਪਰਮਾਤਮਾ ਨੂੰ ਵੱਖਰਾ ਨਹੀਂ ਕਿਹਾ ਜਾ ਸਕਦਾ,
ਇਹ ਸੰਸਾਰ ਬਣਿਆ ਵੀ ਉਹਦੇ ਤੋਂ ਹੀ ਹੈ ਅਤੇ ਸਮਾ ਵੀ ਇਹਨੇ ਉਹਦੇ ਵਿੱਚ ਜਾਣਾ ਹੈ। ਪਾਣੀ ਦੀ ਲਹਿਰ ਬਣੀ ਪਾਣੀ ਤੋਂ ਹੀ ਹੈ ਅਤੇ ਮੁੜ ਕੇ ਪਾਣੀ ਵਿੱਚ ਹੀ ਸ਼ਾਂਤ ਹੋ ਜਾਂਦੀ ਹੈ। ਸੰਸਾਰ ਬਣਿਆ ਪਰਮਾਤਮਾ ਤੋਂ ਹੀ ਹੈ, ਮੁੜ ਕੇ ਪਰਮਾਤਮਾ ਵਿੱਚ ਹੀ ਸਮਾ ਜਾਂਦਾ ਹੈ। ਕਨਕ ਭੁਖਨ ਕਿਨੇ ਬੋਰੰਗਾ, ਉਦਾਹਰਨ ਦਿੰਦੇ ਮਹਾਰਾਜ, ਕਹਿਣ ਲੱਗੇ ਵੀ ਸੋਨਾ ਤੇ ਗੁਰਮੁਖੋ ਇੱਕ ਹੀ ਹੈ, ਤੁਸੀਂ ਸੋਨੇ ਦੀ ਇੱਟ ਲੈ ਜਾਓ ਨਾ ਸੁਨਿਆਰੇ ਦੇ ਕੋਲ, ਉਸ ਸੋਨੇ ਤੋਂ ਕੜੇ ਬਣਾ ਦੇਗਾ, ਮੁੰਦਰੀਆਂ ਬਣਾ ਦੇਗਾ, ਕੰਨਾਂ ਵਿੱਚ ਪਾਉਣ ਵਾਲੇ ਝੁਮਕੇ ਵਗੈਰਾ ਬਣਾ ਦੇਗਾ। ਤੁਹਾਡੀ ਨਜ਼ਰ ਦੇ ਵਿੱਚ ਇਹ ਹੈ ਵੀ ਆਹ ਗਹਿਣਾ, ਇਹ ਕੜਾ ਹੈ, ਇਹ ਸ਼ਾਪ ਮੁੰਦਰੀ ਹੈ, ਇਹ ਝੁਮਕਾ ਵਗੈਰਾ ਜੋ ਵੀ ਹੈ, ਪਰ ਉਹ ਬਣਿਆ ਕਿਹਦੇ ਤੋਂ ਹੈ? ਸੋਨੇ ਦੀ ਇੱਟ ਤੋਂ ਹੀ ਬਣਿਆ ਹੈ। ਸਾਨੂੰ ਵੱਖਰਾ ਲੱਗਦਾ ਪਿਆ ਵੀ ਇਹ ਗਹਿਣਾ ਫਲਾਣਾ ਹੈ, ਪਰ ਜਦੋਂ ਅਸੀਂ ਦੁਬਾਰਾ ਫਿਰ ਸੁਨਿਆਰੇ ਕੋਲ ਲੈ ਗਏ ਵੀ ਭਾਈ ਸੁਨਿਆਰਿਆ, ਸਾਨੂੰ ਇਹ ਗਹਿਣਾ ਨਹੀਂ ਚਾਹੀਦਾ, ਸਾਡਾ ਸੋਨਾ ਸਾਨੂੰ ਵਾਪਸ ਕਰ ਦੇ, ਜੋ ਸੁਨਿਆਰੇ ਨੇ ਸੋਨਾ ਕੀਤਾ ਗਰਮ, ਮੁੰਦਰੀ ਜਿਹੜੀ ਹੈ ਢਲ ਕੇ ਫਿਰ ਪਹਿਲਾਂ ਵਰਗੀ ਇੱਟੀ ਬਣ ਗਈ ਹੈ। ਹੁਣ ਗਹਿਣਾ ਬਣਿਆ ਸੋਨੇ ਤੋਂ ਅਤੇ ਗਹਿਣਾ ਫਿਰ ਸੋਨੇ ਵਿੱਚ ਹੀ ਸਮਾ ਗਿਆ। ਗਹਿਣਾ ਹੈ ਸੋਨੇ ਦਾ ਰੂਪ ਹੀ ਹੈ, ਪਰ ਬਣਾਉਣ ਵਾਲਾ ਸੁਨਿਆਰਾ ਹੈ। ਮਹਾਰਾਜ ਕਹਿੰਦੇ ਉਹ ਪਰਮਾਤਮਾ ਸੁਨਿਆਰਾ ਹੈ ਭਾਈ, ਇਹ ਦੁਨੀਆ ਜਿਹੜੀ ਹੈ ਨਾ ਉਸ ਪਰਮਾਤਮਾ ਰੂਪੀ ਸੋਨੇ ਤੋਂ ਬਣੀ ਹੈ, ਪਰਮਾਤਮਾ ਹੈ ਸਿਵਨਾ। ਇਹ ਜਿਹੜੇ ਗਹਿਣੇ ਮੁੰਦਰੀਆਂ ਛਾਪਾਂ ਸਾਨੂੰ ਵੱਖੋ ਵੱਖਰੀਆਂ ਲੱਗਦੀਆਂ ਜ਼ਰੂਰ, ਉਹਨਾਂ ਮੁੰਦਰੀਆਂ ਦੇ ਵਾਂਗ ਗਹਿਣਿਆਂ ਦੇ ਵਾਂਗ ਆਪਾਂ ਵੀ ਸਰੀਰ ਵੱਖੋ ਵੱਖਰੇ ਲੱਗਦੇ ਹਾਂ, ਇਹ ਮਨੁੱਖ ਹੈ, ਪਸ਼ੂ ਹੈ, ਪੰਛੀ ਹੈ, ਪਰ ਜਦੋਂ ਪਰਮਾਤਮਾ ਦੀ ਮੌਜ ਹੋਵੇਗੀ ਨਾ ਇਹਨਾਂ ਸਾਰਿਆਂ ਗਹਿਣਿਆਂ ਨੂੰ, ਸਾਰਿਆਂ ਸਰੀਰਾਂ ਨੂੰ ਆਪਣੇ ਵਿੱਚ ਹੀ ਖਿੱਚ ਲਵੇਗਾ ਅਤੇ ਫਿਰ ਇਕੱਲਾ ਸੋਨਾ ਹੀ ਰਹਿ ਜਾਵੇਗਾ, ਇਕੱਲਾ ਰੱਬ ਹੀ ਰਹਿ ਜਾਵੇਗਾ। ਅਣਕ ਭੁੱਖਨ ਕੀਨੇ ਬਹੁਰੰਗਾ, ਜਿਵੇਂ ਇੱਕ ਸੁਨਿਆਰੇ ਨੇ ਸੋਨੇ ਤੋਂ ਗਹਿਣੇ ਬਣਾਏ, ਉਹਨਾਂ ਗਹਿਣਿਆਂ ਤੋਂ ਫਿਰ ਦੁਬਾਰਾ ਸੋਨਾ ਉਸੇ ਤਰ੍ਹਾਂ ਇੱਟ ਬਣਾ ਲਈ ਹੈ। ਪਰਮਾਤਮਾ ਵੀ ਸੁਨਿਆਰਾ ਹੈ, ਉਹਨੇ ਆਪਣੇ ਆਪ ਤੋਂ ਦੁਨੀਆ ਬਣਾਈ ਹੈ, ਫਿਰ ਦੁਨੀਆ ਤੋਂ ਉਹਨੇ ਆਪਣੇ ਆਪ ਵਿੱਚ ਸਾਰਿਆਂ ਨੂੰ ਸਮਾ ਲਿਆ ਹੈ। ਬੀਜ ਬੀਜ ਦੇਖਿਓ ਬਹੁ ਪ੍ਰਕਾਰਾ, ਕਹਿਣ ਲੱਗੇ ਭਾਈ ਅਸੀਂ ਇੱਕ ਬੀਜ ਲੈ ਕੇ ਧਰਤੀ ਵਿੱਚ ਪਾਉਂਦੇ ਹਾਂ। ਜਦੋਂ ਅਸੀਂ ਬੀਜ ਪਾਇਆ ਨਾ ਨਿੱਕਾ ਜਿਹਾ ਧਰਤੀ ਦੇ ਵਿੱਚ, ਉਹ ਬੀਜ ਉੱਗਿਆ, ਜਦੋਂ ਉਹ ਬੀਜ ਉੱਗਿਆ ਤੇ ਉਹਦੇ ਅੱਗੋਂ ਰੁੱਖ ਬਣ ਗਿਆ, ਟਾਹਣੀਆਂ, ਪੱਤੇ, ਫੁੱਲ, ਫਲ ਸਾਰਾ ਕੁਝ ਹੀ ਲੱਗ ਗਿਆ। ਅਸੀਂ ਬੜੇ ਖੁਸ਼ ਹੋਏ ਵੀ ਅਸੀਂ ਬੀਜ ਬੀਜਿਆ, ਉਹਦਾ ਪੌਦਾ ਬਣ ਗਿਆ, ਫਸਲ ਬਣ ਗਈ ਹੈ। ਪਰ ਗੁਰਮੁਖੋ ਜਦੋਂ ਉਹ ਪੌਦਾ ਵੱਡਾ ਹੋਇਆ ਨਾ ਉਹਨੂੰ ਫਲ ਲੱਗਾ, ਅਤੇ ਫਲ ਜਦੋਂ ਗਿਆ ਪੱਕ, ਪੱਕੇ ਹੋਏ ਫਲ ਨੂੰ ਜਦੋਂ ਅਸੀਂ ਤੋੜਿਆ ਛਕਣ ਵਾਸਤੇ ਤਾਂ ਵਿੱਚ ਅਸੀਂ ਕੀ ਵੇਖਿਆ? ਉਸੇ ਤਰ੍ਹਾਂ ਦਾ ਬੀਜ ਉਹਦੇ ਵਿੱਚ ਫਿਰ ਹੈ। ਬੀਜ ਤੋਂ ਰੁੱਖ ਬਣਿਆ, ਰੁੱਖ ਤੋਂ ਫਲ ਅਤੇ ਫੁੱਲ ਬਣੇ, ਉਹਨਾਂ ਫਲਾਂ ਦੇ ਵਿੱਚ ਉਸੇ ਤਰ੍ਹਾਂ ਬੀਜ ਫਿਰ ਹੈ। ਜਿੱਥੋਂ ਕਹਾਣੀ ਸ਼ੁਰੂ ਹੋਈ ਉੱਥੇ ਹੀ ਕਹਾਣੀ ਫਿਰ ਆ ਕੇ ਖਤਮ ਹੋ ਗਈ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਕਹਿਣ ਲੱਗੇ ਕਿ ਭਾਈ ਇਸੇ ਤਰ੍ਹਾਂ ਉਹ ਜਿਹੜਾ ਪਰਮਾਤਮਾ ਹੈ ਨਾ, ਉਹ ਪਰਮਾਤਮਾ ਹੈ ਬੀਜ ਰੂਪ, ਉਹਦੇ ਤੋਂ ਇਹ ਸਾਰਾ ਸੰਸਾਰ ਬਣਿਆ ਹੈ। ਜਦੋਂ ਅਸੀਂ ਦੁਨੀਆਂ ਵਿੱਚ ਆ ਗਏ, ਜਿਨ੍ਹਾਂ ਗੁਰਮੁਖਾਂ ਨੇ ਨਾਮ ਜਪਿਆ, ਉਹ ਜੋ ਵੀ ਰੂਹਾਂ 'ਤੇ ਹੋਣਗੀਆਂ ਨਾ, ਸਾਧੂ, ਬ੍ਰਹਮ ਗਿਆਨੀ, ਮਹਾਂਪੁਰਖ, ਪਰਮਾਤਮਾ ਰੂਪੀ ਬੀਜ ਤੋਂ ਦੁਨੀਆਂ ਬਣੀ ਹੈ। ਇਸ ਦੁਨੀਆਂ ਵਿੱਚ ਆ ਕੇ ਜਿਨ੍ਹਾਂ ਨੇ ਨਾਮ ਜਪਿਆ ਉਹ ਪਰਮਾਤਮਾ ਦਾ ਰੂਪ ਬ੍ਰਹਮ ਗਿਆਨੀ ਹੋ ਗਿਆ, ਬ੍ਰਹਮ ਗਿਆਨੀ ਆਪ ਪਰਮੇਸ਼ਰ ਬਣ ਗਏ। ਹੁਣ ਪੈਦਾ ਤਾਂ ਪਰਮਾਤਮਾ ਤੇ ਹੋਏ, ਨਾਮ ਜਪ ਕੇ ਪਰਮਾਤਮਾ ਦਾ ਰੂਪ ਹੋ ਗਿਆ, ਉਹਦੇ ਵਿੱਚ ਹੀ ਸਮਾ ਗਿਆ। ਕਹਿਣ ਲੱਗੇ ਜਿਵੇਂ ਇੱਕ ਬੀਜ ਧਰਤੀ ਵਿੱਚ ਬੀਜੀਏ, ਉੱਥੋਂ ਰੁੱਖ ਪੈਦਾ ਹੁੰਦਾ, ਪੱਤੇ, ਟਾਹਣੀਆਂ, ਫੁੱਲ, ਫਲ ਪੈਦਾ ਹੁੰਦੇ, ਉਹ ਫੁੱਲ ਫਲ ਜਦੋਂ ਪੱਕ ਜਾਂਦੇ, ਜਦੋਂ ਉਹਨਾਂ ਨੂੰ ਪਾੜ ਕੇ ਵੇਖੀਏ ਤਾਂ ਉਹਨਾਂ ਵਿੱਚ ਬੀਜ ਨਿਕਲਦਾ ਹੈ। ਕਹਿਣ ਲੱਗੇ ਉਹ ਬੀਜ ਉਹੀ ਹੈ ਜਿਹੜਾ ਬੀਜਿਆ ਹੈ। ਦੁਬਾਰਾ ਫਿਰ ਉੱਥੇ ਹੀ ਕਹਾਣੀ ਮੁੜ ਕੇ ਆ ਗਈ ਹੈ। ਇਹ ਸੰਸਾਰ ਜਿਹੜਾ ਹੈ ਨਾ, ਇਹ ਸੰਸਾਰ ਦੇ ਵਿੱਚ ਪਰਮਾਤਮਾ ਜੋ ਅਕਾਲ ਪੁਰਖ ਹੈ ਉਹ ਬੀਜ ਰੂਪ ਹੈ। ਉਹਨੇ ਇਹ ਬੀਜ ਬੀਜ ਕੇ ਦੁਨੀਆ ਪੈਦਾ ਕੀਤੀ ਹੈ। ਦੁਨੀਆ ਵਿੱਚ ਆ ਕੇ ਗੁਰਮੁਖਾਂ ਨੇ ਨਾਮ ਜਪਿਆ ਹੈ, ਅਤੇ ਜਿਸ ਵੇਲੇ ਨਾਮ ਜਪਿਆ ਹੈ ਤਾਂ ਕਹਿਣ ਲੱਗੇ ਉਸ ਵੇਲੇ ਇਹ ਬ੍ਰਹਮ ਗਿਆਨ ਦੇ ਸਹਿਤ ਹੋ ਕੇ ਇੱਕ ਓਅੰਕਾਰ ਦਾ ਰੂਪ ਹੀ ਜੀਵ ਬਣ ਜਾਂਦਾ ਹੈ।
हर हर जन दोई एक है, बिब विचार किश नाहे। ये महाराज दे बचन हन। फल पके ते एकंकारा, जिस वेले फल पकदा, फल की पकना है, जदों ब्रह्म ज्ञान दी दात मिल जांदी है, फिर उनू पता लग जांदा भी है सब घट राम बोले, ये पता लग जांदा। हुण कहिंदे ते आपां हां, पर आपां कहण ता की आ, सानू अंदरों विश्वास कोई नहीं है, पर ब्रह्म ज्ञानी नू दिस पैंदा है कि जिधर मैं वेखदा हाँ, इबे बीठल उबे बीठल, बीठल बिन संसार नहीं। मैं सजे वेखा मैनू उधर रब दिसदा, खब्बे देखा तो उधर दिसदा है, सारिया पासियां विच परमात्मा दिसदा, उहदे बिना तो है ही कोई नहीं है दूजा। कहन लगे इस तरह गुरमुख जिहड़े ने वो पक्के फल हो गए। पक्के फल तो भाव की है कि वह ब्रह्म ज्ञानी बन गए, जिहड़े ब्रह्म की अवस्था विच पहुँच गए, एक ओंकार, फिर वो परमात्मा का रूप हो जाते, उन्होंने फर्क नहीं रहा है। सहस घटा मैं एक आकाश, भावें तुसीं हजार घड़ा पानी का भर के रख लवो। तो महाराज कहिंदे हजार घड़ा जो पानी नाल भरिया ना, तो उहदे विच वेखोगे तुहानू सारयां दे विच ही, जिन्हें भी घड़े ने उन्हां सारयां दे विच आकाश दिसदा है। घड़े दे विच वेखीए ना पानी भरिया, उस घड़े विच आकाश दिसदा है। जे हजार घड़ा भरिया है तुहानू हजार ही आकाश दिखाई देणगे। पर महाराज फरमाउंदे हन, घट फूटे ते ओही प्रकाश। जे आपां सारे घड़े तोड़ दईए ते मुड़ के आपां आखीए भी मैं ते आकाश तोड़ दिता है, आकाश ते नहीं ना टुटा, घड़े टुट गए, जिन्हां विच वखो वखरियां फोटो आकाश दियां आ रहियां सन प्रतिबिंब पैण दे नाल, जे घड़े टुट गए तो आकाश नहीं टुटिया, उस तरह का ही है। गुरमुखो ये मता समझियो भी मैं मर जावांगा तो रब मर जाएगा। असी तो शरीर रूपी घड़े हाँ, साडे विच जोत उहदी जरूर है, जिवें घड़े विच प्रतिबिंब पै रहा आकाश का, पर घड़ा टुटन दे नाल आकाश तो नहीं ना टुट गया, वह तो उस तरह ही उसे खलोता हुआ। साढ़े आन जाण दे नाल, शरीर मुक जाण दे नाल, परमात्मा खत्म नहीं हुंदा है, उह सदा वास्ते बनिया रहिंदा है। सतगुरु पातशाह कहन लगे इसे तरह ये जिहड़े स्थूल शरीरां रूपी घड़े ने, इन्हां दे टुट जाण करके वह जो साखी चेतन रूप परमात्मा है वह टुटदा नहीं है, वह नाश नहीं हुंदा है, वो सदा रहन वाला है। परम लोभ मोह माया विकार, पातशाह कहन लगे योगी ये परम मोह ये जिन्हें भी ने ना लोभ, ये सारे माया दे विकार ने, माया ही इन्हां दी मां है पैदा करन वाले। परम भी माया ने पैदा किया है, लोभ भी माया ने पैदा किया है, मोह भी माया ने पैदा किया है, सारे माया दे पैदा किते हन। परम छुटे ते एकंकार, परम गया ना छुट, परम खत्म हो गया, उहदे वास्ते फिर कुछ नहीं है, एक ओंकार परमात्मा ही है। पर भ्रम के पड़दे सतगुर खोले, असीं गुरु दे कोल आए तां भी भ्रम दा पड़दा महाराज खोल दिओ, नहीं तो भरमे सुर नर देवी देवा, भरमे सिद्ध साधक ब्रह्मेवा, भरम भरम मानुख डहकाए। ये कला भरम सानू नहीं पिया, देवत्या नू भी पिया होया, पशु पंछियां नू भी पिया होया, भरम दे करके दुनिया तुरी आउंदी वार वार जन्म लैके, पर भरम के पड़दे सतगुर खोले, गुरु इस पड़दे नू खोल के परे करदा है, फिर समझ पै जांदी है एक ओंकार ही है दुनिया बनाउन वाला, असल विच है ही ओ, उहदे बिना कोई दूजा है नहीं, ऐसी बख्शिश हो जांदी है। ओह अविनाशी बिनसत नाही, सतगुरु कहन लगे जोगी ओ परमात्मा कदे नाश नहीं हुंदा है, ओ परमात्मा नाश तो रहत है। ना को आवै ना को जाही, असल दे विच ना कोई जन्म लैके आउंदा है, ना कोई मर के जांदा है, ना किछ जन्म है ना किछ मरै, आपन चलत आप ही करै। साडी नजर विच आउंदा भी फलाना मर गया,
ਸਾਡੀ ਨਜ਼ਰ ਵਿੱਚ ਇਹ ਹੈ ਵੀ ਫਲਾਣੇ ਘਰੇ ਬੱਚੇ ਦਾ ਜਨਮ ਹੋ ਗਿਆ ਹੈ। ਬ੍ਰਹਮ ਗਿਆਨੀ ਦੀ ਨਜ਼ਰ ਵਿੱਚ ਇਹ ਕੁਝ ਨਹੀਂ ਰਹਿ ਜਾਂਦਾ। ਉਹਨੂੰ ਪਤਾ ਨਾ ਕੋਈ ਮਰਿਆ ਨਾ ਕੋਈ ਜੰਮਿਆ ਹੈ, ਕਿਉਂਕਿ ਸਾਰਿਆਂ ਵਿੱਚ ਹੈ ਪਰਮਾਤਮਾ। ਸਰੀਰ ਦੇ ਮਰ ਜਾਣ ਨਾਲ ਉਹ ਮਰੇਗਾ ਨਹੀਂ, ਅਤੇ ਸਰੀਰ ਦੇ ਪੈਦਾ ਹੋਣ ਨਾਲ ਉਸਨੇ ਜੰਮ ਨਹੀਂ ਪੈਣਾ। ਨਾ ਕਿਸ ਜਨਮੈ ਨਾ ਕਿਸ ਮਰੈ, ਆਪਣ ਚਲਤ ਆਪ ਹੀ ਕਰੈ। ਮਹਾਰਾਜ ਕਹਿੰਦੇ ਉਹ ਤਾਂ ਕੌਤੋ ਕਰਦਾ ਪਿਆ, ਨਾ ਉਹਦਾ ਜਨਮ ਹੋਇਆ ਨਾ ਉਹਦੀ ਮੌਤ ਹੈ। ਪਾਤਸ਼ਾਹ ਕਹਿਣ ਲੱਗੇ ਨਾ ਕੋ ਆਵੈ ਨਾ ਕੋ ਜਾਈ, ਨਾ ਕੋਈ ਜਨਮ ਲੈ ਕੇ ਅਸਲ ਵਿੱਚ ਦੁਨੀਆਂ ਵਿੱਚ ਆਉਂਦਾ ਨਾ ਕੋਈ ਮਰ ਕੇ ਜਾਂਦਾ ਹੈ, ਇਹ ਤਾਂ ਕੇਵਲ ਪਰਮਾਤਮਾ ਦੀ ਖੇਡ ਹੈ। ਬਾਜ਼ੀਗਰ ਦੇ ਵਾਂਗ ਉਹ ਖੇਡਾਂ ਬਣਾਉਂਦਾ ਰਚਦਾ ਪਿਆ, ਅਸਲ ਵਿੱਚ ਹੈ ਸਾਰੇ ਥਾਵਾਂ 'ਤੇ ਪਰਮਾਤਮਾ। ਇਸ ਕਰਕੇ ਉਹਦਾ ਨਾ ਜਨਮ ਹੈ ਨਾ ਉਹਦੀ ਮੌਤ ਹੈ। ਗੁਰਪੁਰੈ ਹਉ ਮੈਂ ਮਲ ਧੋਈ। ਜਦੋਂ ਮਹਾਰਾਜ ਨੇ ਬਚਨ ਕੀਤੇ ਫਿਰ ਜੋਗੀ ਬੋਲਿਆ, ਕਹਿਣ ਲੱਗਾ ਗੁਰੂ ਕੀ ਸੰਗਤ, ਗੁਰੂ ਕਿਉਂ ਸਿੱਖੋ, ਸੇਵਾ ਕਰੋ, ਤਗੜੇ ਹੋ ਗਏ ਇਸ ਥਾਂ ਦੀ, ਔਰ ਨਾਮ ਜਪੋ ਜਿੰਨਾ ਜਪਿਆ ਜਾਂਦਾ ਹੈ। ਕਾਹਦੇ ਵਾਸਤੇ? ਪੂਰੇ ਗੁਰੂ ਨੇ ਮੇਰੇ 'ਤੇ ਕਿਰਪਾ ਕਰਕੇ ਮੇਰੀ ਮੈਲ ਧੋ ਦਿੱਤੀ ਹਉਮੈ ਦੀ, ਮੇਰੀ ਮੈਲ ਧੋਤੀ ਗਈ ਵਿਕਾਰਾਂ ਦੀ, ਮੈਂ ਹੋ ਗਿਆ ਮੁਕਤ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਦਿਦਾਰੇ ਕਰਕੇ। ਇਸੇ ਵਾਸਤੇ ਮੈਂ ਇੱਥੇ ਬੈਠਾ ਸੀ। ਗੁਰੂ ਕੀ ਸੰਗਤ, ਤੁਸੀਂ ਵੀ ਸੇਵਾ ਕਰੋ, ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ ਮੰਨੋ, ਕਮਾਈ ਕਰੋ, ਤੁਹਾਡੀ ਵੀ ਮਹਾਰਾਜ ਹਉਮੈ ਦੀ ਮੈਲ ਧੋ ਦੇਣਗੇ, ਵਿਕਾਰਾਂ ਦੀ ਮੈਲ ਧੋ ਜਾਏਗੀ। ਇਸ ਤਰ੍ਹਾਂ ਜੋਗੀ ਫਿਰ ਸੰਗਤ ਨੂੰ ਆਖਦਾ ਹੈ, ਕਹੋ ਨਾਨਕ ਮੇਰੀ ਪਰਮ ਗਤ ਹੋਈ। ਕਹਿਣ ਲੱਗੇ ਜੋਗੀ ਨੇ ਆਖਿਆ ਵੀ ਮੈਨੂੰ ਕੇਵਲ ਮੋਕਸ਼ ਮਿਲ ਗਈ ਹੈ। ਮੈਂ ਬੈਠਾ ਨਾ ਸਤਿਯੁਗ ਤੋਂ ਇਸ ਮੱਠ ਦੇ ਵਿੱਚ, ਮੈਂ ਇਹ ਬੇਨਤੀ ਕੀਤੀ ਸੀ ਆਪਣੇ ਗੁਰੂ ਨੂੰ, ਮੈਨੂੰ ਕੇਵਲ ਮੋਕਸ਼ ਦੇ ਦਿਓ, ਮੁਕਤੀ ਦੇ ਦਿਓ। ਗੁਰੂ ਨੇ ਆਖਿਆ ਕਿ ਐ ਸੰਤੋਖੇ ਰਿਖੀ, ਜੇ ਮੁਕਤੀ ਚਾਹੁੰਦਾ ਤਾਂ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਇੰਤਜ਼ਾਰ ਕਰਨਾ ਪਵੇਗਾ, ਉਹਨਾਂ ਦੇ ਆਇਆਂ ਸੱਚਖੰਡ ਦਾ ਦਰਵਾਜ਼ਾ ਖੁੱਲ੍ਹੇਗਾ, ਅਤੇ ਮੁਕਤੀ ਤਾਂ ਮਿਲਣੀ ਹੈ। ਮੈਂ ਉਦੋਂ ਤੋਂ ਉਡੀਕਿਆ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ, ਅੱਜ ਮੇਰੀ ਉਡੀਕ ਪੂਰੀ ਹੋਈ ਹੈ। ਮੈਂ ਇਹਨਾਂ ਦੇ ਦਰਸ਼ਨ ਕੀਤੇ, ਆਪਣੇ ਸਵਾਲਾਂ ਦੇ ਜਵਾਬ ਲਏ, ਇਹਨਾਂ ਨੇ ਮੇਰੇ 'ਤੇ ਮਿਹਰ ਕੀਤੀ ਹੈ, ਮੈਨੂੰ ਮੋਕਸ਼ ਮਿਲ ਗਿਆ ਹੈ। ਅਤੇ ਗੁਰੂ ਕੀ ਸੰਗਤ, ਆਪ ਜੀ ਵੀ ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ ਸੁਣੋ, ਕਮਾਈ ਕਰੋ, ਤੁਹਾਡੀ ਵੀ ਮੁਕਤੀ ਹੋ ਜਾਏਗੀ। ਇਸ ਤਰ੍ਹਾਂ ਸੰਤੋਖੇ ਰਿਖੀ ਨੇ ਸਾਰੀ ਸੰਗਤ ਨੂੰ ਇਹ ਬਚਨ ਦੱਸਿਆ ਵੀ ਮੇਰਾ ਭਲਾ ਹੋ ਗਿਆ ਭਾਈ, ਤੁਸੀਂ ਵੀ ਇੱਥੇ ਆਪਣਾ ਭਲਾ ਕਰਵਾ ਲਵੋ। ਵੱਡੇ ਭਾਗ ਨੇ ਗੁਰੂ ਕਿਉਂ ਸਿੱਖੋ, ਜੋ ਆਪਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਹਜ਼ੂਰੀ ਵਿੱਚ ਬੈਠ ਕੇ ਗੁਰੂ ਦੇ ਬਚਨ ਸੁਣਦੇ ਹਾਂ, ਕੀਰਤਨ ਦੇ ਰੂਪ ਦੇ ਵਿੱਚ, ਕਥਾ ਦੇ ਰੂਪ ਦੇ ਵਿੱਚ, ਇਹ ਸਾਡੀ ਮੁਕਤੀ ਕਰਨ ਵਾਸਤੇ ਬਚਨ ਨੇ। ਵੇਖੋ ਸੰਤੋਖੇ ਰਿਖੀ ਨੂੰ ਕਿੰਨਾ ਸਮਾਂ ਬੈਠਣਾ ਪਿਆ, ਕਿੰਨੇ ਯੁੱਗ ਬੈਠਣਾ ਪਿਆ ਗੁਰੂ ਨੂੰ ਮਿਲਣ ਵਾਸਤੇ। ਅਤੇ ਸਾਨੂੰ ਤਾਂ ਜਨਮ ਲੈਂਦਿਆਂ ਹੀ ਗੁਰੂ ਮਿਲ ਗਿਆ ਸੀ, ਪੈਦਾ ਹੀ ਸਿੱਖਾਂ ਦੇ ਘਰ ਵਿੱਚ ਹੋਏ। ਅਤੇ ਜੇ ਅਜੇ ਵੀ ਅਸੀਂ ਅੰਮ੍ਰਿਤ ਛੱਕ ਕੇ ਗੁਰੂ ਵਾਲੇ ਨਾ ਨਾ ਬਣੇ, ਨਾਮ ਜਪ ਕੇ ਅਜੇ ਵੀ ਕਮਾਈ ਨਾ ਨਾ ਕਰ ਸਕੇ, ਤਾਂ ਫਿਰ ਨਾ ਇਹ ਦੁਬਾਰਾ ਜਨਮ ਮਿਲਣਾ, ਨਾ ਇਹ ਦੁਬਾਰਾ ਮੌਕਾ ਮਿਲਣਾ ਹੈ। ਇਹੋ ਹੀ ਮੌਕਾ, ਇਹਦਾ ਲਾਭ ਉਠਾ ਲਓ ਜਿੰਨਾ ਛੇਤੀ ਉਠਾਇਆ ਜਾਂਦਾ। ਅੱਜ ਦਾ ਕੰਮ ਕੱਲ੍ਹ 'ਤੇ ਨਾ ਛੱਡੋ, ਅੱਜ ਦਾ ਕੰਮ ਅੱਜ ਹੀ ਨਿਬੇੜੋ, ਤਾਂ ਗੱਲ ਬਣੀ ਹੈ। ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਨਾਮ ਦੀ ਕਮਾਈ ਕਰੀਏ, ਜਨਮ ਸਫਲਾ ਕਰ ਲਈਏ, 84 ਲੱਖ ਜੂਨਾਂ ਤੋਂ ਵੱਧ ਜਾਵਾਂਗੇ। ਨਹੀਂ ਤਾਂ ਉਹਨਾਂ ਜੂਨਾਂ ਵਿੱਚ ਬੜੀ ਭੈੜੀ ਮਾਰ ਪੈਂਦੀ ਹੈ। ਸਤਿਗੁਰੂ ਕਿਰਪਾ ਕਰੇ, ਦਿਓ ਸੱਜਣ ਅਸੀਸੜੀਆਂ, ਜੋ ਹੋਵੇ ਸਾਹਿਬ ਸਿਓ ਮੇਲੋ। ਗੁਰਪੁਰੈ ਹਉ ਮੈਂ ਮਲ ਧੋਈ, ਕਹੋ ਨਾਨਕ ਮੇਰੀ ਪਰਮ ਗਤ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।